सत श्री अकाल दोस्तों, पंजाबी खबरों के ताज़ा बुलेटिन दे विच मैं तुहाडा स्वागत करदा। पंजाब दीआं ताज़ा तरीन खबरां तुहाडे रूबरू करांगे, सो वीडियो दे विच अंत तक जरूर बने रहना। जिन्हां वीरां भैणां ने हले तक चैनल नूं सबसक्राइब नहीं कीता तां चैनल नूं जरूर सबसक्राइब कर लो, तां कि खबरां दा ताज़ा बुलेटिन तुहानूं समय सिर मिलदा रहे। आसमानी बिजली डिग्गी, नौजवान ने कन्नां च लाए सी हैडफोन, मौत। पंजाब के फिरोजपुर जिले में आसमानी बिजली डिग्गण वाले एक व्यक्ति की मौत हो गई। नौजवान ने कन्नां विच हैडफोन लाए हुए सन, उस दे नाल काम कर रहे तीन व्यक्ति सड़ गए पर उन्हां दी जान बच गई। मामला फिरोजपुर पिंड दे जिले के पिंड तलवंडी जलेखां दा है। शुक्रवार शाम बिजली डिग्गण कारण एक व्यक्ति की मौत हो गई, जबकि तीन झुलसे लोगों को हस्पताल दे विच भर्ती करवाया गया है। SFJ पन्नू का नवा वीडियो आया सामने। खालिस्तान समर्थक और सिख फॉर जस्टिस के मुखी गुरपतवंत सिंह पन्नू लगातार भारत विरोधी गतिविधियों लैके वीडियो जारी कर रहे हैं। पन्नू ने एक बार फिर नवी वीडियो जारी की, जिस विच वो लोगों मुड़ तो कोस के उन्होंने समर्थन की मांग उठा रहा है। पन्नू ने दावा किया है कि पंजाब विच एक बार फिर खालिस्तान झंडे लाए गए हैं और रेलगड्डी रोक दी गई है। अतवादी पन्नू ने वीडियो में दसा कि 29 अप्रैल 1986 में तत्काली जथेदार गुरबचन सिंह मानो चाहल ने पंजाब खालिस्तान बनाने का ऐलान किया। इस इकट्ठ 10 लाख तो वध सिख पहुँचे सन। इस ऐलान तो बाद हुण तक 1.5 लाख तो वध सिख अपनी जवाना गवा चुके हैं। इस बरसी मौके खालिस्तान समर्थकों ने अंबाला राजपुरा मार्ग से खालिस्तान झंडे लगा दिते हैं। इटली तो दुखदाई खबर सामने आई है। तरन तारण के नौजवान वापरिया भाणा, ब्लाक नौशहरा पन्नू अधीन आते पिंड तुड़दे वसनीक सुखप्रीत सिंह पुत्र दिलीप सिंह वासी तुड़दे इटली विखे सड़क हादसे दौरान मौत होने का समाचार मिले। जानकारी देंदे हुए सरपंच दलजिंदर सिंह जवंदा ने दसाया कि उन्हां दी मासी का मुंडा जो कि 2 साल पहला रोजी रोटी वास्ते इटली विखे गया हुआ सी, जिसकी बीते दिन एक दर्दनाक सड़क हादसे दे विच मौत हो गई। मृतक सुखप्रीत सिंह तीन भैणों का इकलौता भरा सी। कुछ समय पहला मृतक की भैन की भी एक एक्सीडेंट दे विच मौत हो चुकी है। मापिया का इकलौता पुत्र सी। ये खबर सुन के पिंड विच सोग की लहर फैल गई है। मृतक की देह 5 मई नूं उन्हां दे ग्रह पिंड तुड़ विखे पहुँचेगी, उपरंत अंतिम संस्कार कर दिता जाएगा। बेअदबी के मुलजम वालों हिरा पुलिस हिरासत में खुदकुशी करने की कोशिश। पंजाब बेअदबी दी घटनावां रुकण का नाम नहीं लै रही। पहला मोरिंडा ते हुण फरीदकोट के पिंड गोलेवाल विच गुटका साहब की बेअदबी की गई, जिस कारण पुलिस ने विक्की मसीह नां दे एक व्यक्ति को हिरासत दे विच लिया। पर मुलजम ने पुलिस हिरासत दे विच खुदकुशी करने की कोशिश की, पर पुलिस ने मुलजम की यह कोशिश कामयाब नहीं होण दित्ती। तो हुण मुलजम नूं गुरु गोबिंद सिंह मैडिकल कॉलेज ते हस्पताल दे विच भर्ती करवाया गया। हस्पताल विखे विक्की मसीह की हालत गंभीर बनी हुई है, इस कारण मुलजम नूं ICU विच भर्ती करवाया गया। इस मौके पुलिस वालों कथित मुलजम की सुरक्षा लिए पुख्ता प्रबंध किए गए हैं। सरकार ने जिलों तो मंगी रिपोर्ट। अकाली कांग्रेस वेले जिन्हां पुलिस मुलाजमान नूं मिलिया सी लोकल रैंक होगी जांच। साबका SSP राजजीत सिंह अते सब इंस्पैक्टर इंद्रजीत सिंह विचाले संबंधों का खुलासा होण तों बाद पंजाब सरकार लोकल रैंक देने लई नियम होर सख्त कर जा रही है। हुण लोकल रैंक नूं लैके नवे नियम बनाए जाणगे, जिस ते गृह विभाग ने काम शुरू कर दिता है, जिस कारण सियासतदाना अते अफसरशाही दे चहेतियां दे मोढ़ियां ते चमकदे सितारियां ते पुलिस महकमा मेहरबानी हो जा सकेगा, क्योंकि इंद्रजीत नूं रैगूलर यानी पक्का हैड कॉन्सटेबल रैंक दिता गया सी। लोकल रैंक विच पहला ASI नूं 1 स्टार, सब इंस्पैक्टर 2 स्टार ते इंस्पैक्टर रैंक दे के 3 स्टार दिए गए सन। इसका फायदा उठाते हुए उसने समगलरां नाल नैटवर्क मजबूत कर लिया। इस दे नाल ही सरकार की जांच सामने आया कि कई कर्मचारी सिफारिश के आधार पर लोकल रैंक हासिल करके वख-वख अधिकारियों नाल काम कर रहे हैं। पंजाब इस पिंड बेअदबी का मामला सामने आया। ब्लाक कलानौर के सरहदी पिंड सूरकलां विच बीते सवेर पिंड के एक व्यक्ति वालों श्री गुटका साहब और श्री गुरु साहिब जी की तस्वीर की बेअदबी करने का मामला सामने आया। घटना का पता लगते ही पिंड वासियों ने मुलजम को काबू करके पुलिस हवाले कर दिता है। इस संबंधी थाना कलानौर विखे मुकदमा दर्ज करवाने वाले गुरप्रीत सिंह पुत्र नानक सिंह वासी सौर कला ने दसया कि पिंड के ही एक व्यक्ति सुचा सिंह पुत्र गुलजार सिंह ने श्री गुटका साहब की तस्वीर पाड़ के छप्पड़ सुट दी सी। छप्पड़ बूटी होने कारण डिगण तो बच गई। इस बेअदबी की घटना की सूचना पुलिस चौकी दोस्तपुर में दी गई तो घटना अंजाम देने वाले व्यक्ति को फड़ के पुलिस हवाले कर दिया गया है। सरकारी दफ्तर के समय के बदलाव, बिजली की बचत करके किसानों दी जाएगी वीड्डी राहत।
ਵੀਡੀਓ ਨੂੰ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹਿਣਾ ਜੀ। ਹਾਲ ਹੀ ਵਿੱਚ ਪੰਜਾਬ ਸਰਕਾਰ ਵੱਲੋਂ ਦਫ਼ਤਰਾਂ ਦੇ ਸਮੇਂ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ। ਇਸ ਐਲਾਨ ਤਹਿਤ ਸਰਕਾਰ ਵੱਲੋਂ ਦਫ਼ਤਰਾਂ ਦੇ ਖੁੱਲ੍ਹਣ ਦਾ ਸਮਾਂ ਬਦਲ ਕੇ 7:30 ਵਜੇ ਤੋਂ ਦੁਪਹਿਰ 2 ਵਜੇ ਤੱਕ ਕਰ ਦਿੱਤਾ ਗਿਆ। ਦੱਸ ਦਈਏ ਕਿ ਸਰਕਾਰੀ ਦਫ਼ਤਰਾਂ ਦਾ ਸਮਾਂ ਬਦਲਣ ਦਾ ਮੁੱਖ ਮਕਸਦ ਬਿਜਲੀ ਦੀ ਬੱਚਤ ਹੈ। ਇਸ ਦੇ ਨਾਲ ਹੀ ਕਿਹਾ ਗਿਆ ਕਿ ਅੱਗੇ ਝੋਨੇ ਦਾ ਸੀਜ਼ਨ ਆ ਰਿਹਾ, ਜਿਸ ਦੇ ਮੱਦੇਨਜ਼ਰ ਦਫ਼ਤਰਾਂ ਵਿੱਚੋਂ ਬਿਜਲੀ ਦੀ ਬੱਚਤ ਕਰਕੇ ਕਿਸਾਨਾਂ ਨੂੰ ਥੋੜ੍ਹੀ ਰਾਹਤ ਦਿੱਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਕਿਹਾ ਗਿਆ ਕਿ ਪੰਜਾਬ ਵਿੱਚ ਦਫ਼ਤਰੀ ਸਮਾਂ ਬਦਲਣ ਕਰਕੇ ਅਧਿਕਾਰੀਆਂ ਨੂੰ ਰੋਜ਼ਾਨਾ 350 ਮੈਗਾਵਾਟ ਬਿਜਲੀ ਦੀ ਬੱਚਤ ਹੋਣ ਦੀ ਉਮੀਦ ਹੈ। ਇਸ ਤੋਂ ਬਾਅਦ ਇਸ ਨੂੰ ਖੇਤੀਬਾੜੀ ਸੈਕਟਰ ਵਿੱਚ ਮੋੜਿਆ ਜਾਵੇਗਾ। ਆਮਦਨ ਤੋਂ ਵੱਧ ਜਾਇਦਾਦ ਵਾਲਿਆਂ ਲਈ ਬਣਾਇਆ ਗਿਆ ਖਾਸ ਪਲਾਨ। ਸੀਐਮ ਮਾਨ ਦਾ ਵੱਡਾ ਬਿਆਨ। ਮੁੱਖ ਮੰਤਰੀ ਭਗਵੰਤ ਮਾਨ ਦੀ ਵਿਜੀਲੈਂਸ ਵੱਲੋਂ ਕੀਤੀ ਗਈ ਕਾਰਵਾਈ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਉਹ ਕਾਨੂੰਨੀ ਪ੍ਰਕਿਰਿਆ ਰਾਹੀਂ ਆਪਣੀ ਜਾਇਦਾਦ ਵੇਚ ਕੇ ਖਜ਼ਾਨੇ ਵਿੱਚ ਪੈਸੇ ਪਾਉਣਗੇ। ਸੀਐਮ ਮਾਨ ਨੇ ਕਿਹਾ ਕਿ ਪੰਜਾਬ ਵਿੱਚ ਵਿਜੀਲੈਂਸ ਆਪਣਾ ਕੰਮ ਕਰ ਰਹੀ ਹੈ। ਵਿਜੀਲੈਂਸ ਉਹਨਾਂ ਲੋਕਾਂ ਦੀ ਜਾਂਚ ਕਰ ਰਹੀ ਹੈ ਜਿਨ੍ਹਾਂ ਨੇ ਨਜਾਇਜ਼ ਜਾਇਦਾਦ ਤੋਂ ਵੱਡੇ ਪੈਲਸ, ਜਾਇਦਾਦਾਂ, ਫਾਰਮ ਹਾਊਸ, ਮੈਰਿਜ ਪੈਲਸ ਬਣਾਏ ਹਨ। ਸੀਐਮ ਮਾਨ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਦੀ ਆਮਦਨ ਤੋਂ ਵੱਧ ਜਾਇਦਾਦ ਪਾਈ ਗਈ ਹੈ, ਉਹਨਾਂ ਨੂੰ ਸੀਲ ਕਰਕੇ ਜ਼ਬਤ ਕੀਤਾ ਜਾਵੇਗਾ। ਇਸ ਦਿਨ ਹੋਵੇਗੀ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦੀ ਅੰਤਿਮ ਅਰਦਾਸ। ਪੰਜਾਬ ਦੇ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ 95 ਸਾਲ ਦੀ ਉਮਰ ਵਿੱਚ 25 ਅਪ੍ਰੈਲ ਨੂੰ ਦੇਹਾਂਤ ਹੋ ਗਿਆ। ਬੀਤੇ ਦਿਨੀ ਯਾਨੀ 27 ਅਪ੍ਰੈਲ ਨੂੰ ਪ੍ਰਕਾਸ਼ ਸਿੰਘ ਬਾਦਲ ਦਾ ਉਹਨਾਂ ਦੇ ਜੱਦੀ ਪਿੰਡ ਬਾਦਲ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਪਰਿਵਾਰ ਵੱਲੋਂ ਫੁੱਲ ਚੁਗਣ ਦੀ ਰਸਮ ਅਦਾ ਕੀਤੀ ਗਈ। ਮਰਹੂਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅੰਤਿਮ ਅਰਦਾਸ 4 ਮਈ ਨੂੰ ਪਿੰਡ ਬਾਦਲ ਵਿੱਚ ਹੋਵੇਗੀ। ਸੜਕ ਹਾਦਸੇ 'ਚ ਮਾਂ ਪੁੱਤਰ ਦੀ ਮੌਤ। ਔਰਤ ਅਤੇ ਪੁੱਤਰ ਜ਼ਖਮੀ। ਪੁੱਤਰ ਨੂੰ ਜਹਾਜ਼ ਚੜ੍ਹਾ ਕੇ ਵਾਪਸ ਆ ਰਹੇ ਸਨ। ਅੰਮ੍ਰਿਤਸਰ ਰਾਜਪੁਰਾ ਸਰਹਿੰਦ ਕੌਮੀ ਸ਼ਾਹ ਮਾਰਗ ਨੰਬਰ 44 'ਤੇ ਵਾਪਰੀ ਦਰਦਨਾਕ ਸੜਕ ਹਾਦਸੇ 'ਚ ਬਜ਼ੁਰਗ ਮਾਂ ਪੁੱਤਰ ਦੀ ਮੌਤ ਹੋ ਗਈ, ਜਦਕਿ ਔਰਤ ਅਤੇ ਉਸਦਾ ਪੁੱਤਰ ਗੰਭੀਰ ਰੂਪੇ ਦੇ ਵਿੱਚ ਜ਼ਖਮੀ ਹੋ ਗਏ। ਥਾਣਾ ਸਦਰ ਪੁਲਿਸ ਨੇ ਮੌਕੇ 'ਤੇ ਪਹੁੰਚ ਕੇ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਅਤੇ ਵਾਹਨ ਕਬਜ਼ੇ ਦੇ ਵਿੱਚ ਲੈ ਲਿਆ। ਥਾਣਾ ਸਦਰ ਅਧੀਨ ਪੈਂਦੀ ਬਸੰਤਪੁਰਾ ਚੌਂਕੀ ਦੇ ਇੰਚਾਰਜ ਥਾਣੇਦਾਰ ਦਵਿੰਦਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਵਾਸੀ ਸਰਬਜੀਤ ਸਿੰਘ, ਉਸਦੀ ਮਾਤਾ ਸੁਰਿੰਦਰ ਕੌਰ, ਸਰਬਜੀਤ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਅਤੇ ਜਸ਼ਨਜੋਤ ਕਾਰ ਵਿੱਚ ਸਵਾਰ ਹੋ ਕੇ ਨੌਜਵਾਨ ਨੂੰ ਦਿੱਲੀ ਹਵਾਈ ਅੱਡੇ ਤੋਂ ਵਿਦੇਸ਼ ਜਾਣ ਲਈ ਜਹਾਜ਼ ਚੜ੍ਹਾ ਕੇ ਵਾਪਸ ਅੰਮ੍ਰਿਤਸਰ ਪਰਤ ਰਹੇ ਸਨ। ਇਸ ਦੌਰਾਨ ਸ਼ੁੱਕਰਵਾਰ ਨੂੰ ਕਰੀਬ 11:30 ਵਜੇ ਕਰੀਬ ਰਾਜਪੁਰਾ ਸਰਹਿੰਦ ਰੋਡ ਉੱਤੇ ਜਸ਼ਨ ਰੈਜੀਡੈਂਸੀ ਹੋਟਲ ਨੇੜੇ ਪਹੁੰਚੇ ਤਾਂ ਉਹਨਾਂ ਦੀ ਕਾਰ ਸੜਕ 'ਤੇ ਕੈਂਟਰ ਨਾਲ ਜਾ ਟਕਰਾਈ, ਜਿਸ ਵਿੱਚ ਉਹ ਪਿੱਛੇ ਫਸ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦਾ ਅਗਲਾ ਹਿੱਸਾ ਨੁਕਸਾਨਿਆ ਗਿਆ। ਇਸ ਦੌਰਾਨ ਬਸੰਤਪੁਰਾ ਚੌਂਕੀ ਦੀ ਪੁਲਿਸ ਨੇ ਰਾਹਗੀਰਾਂ ਦੀ ਮਦਦ ਨਾਲ 4 ਜ਼ਖਮੀ ਨੂੰ ਕਾਰ ਦੇ ਵਿੱਚੋਂ ਕੱਢਿਆ, ਨੇੜਲੇ ਹਸਪਤਾਲ ਪਹੁੰਚ ਭੇਜਿਆ, ਜਿੱਥੇ ਸਰਬਜੀਤ ਸਿੰਘ ਅਤੇ ਉਸਦੀ ਮਾਤਾ ਸੁਰਿੰਦਰ ਕੌਰ ਦੀ ਮੌਤ ਹੋ ਗਈ। ਜਸ਼ਨਜੋਤ ਸਿੰਘ ਅਤੇ ਉਸਦੀ ਮਾਤਾ ਹਰਪ੍ਰੀਤ ਕੌਰ ਹਾਲੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਹਨ। ਜਗਰਾਓਂ 'ਚ ਵੱਡੀ ਵਾਰਦਾਤ। ਮਾਮੂਲੀ ਝਗੜੇ ਤੋਂ ਬਾਅਦ ਛੋਟੇ ਭਰਾ ਨੇ ਕੀਤੇ ਵੱਡੇ ਭਰਾ ਦਾ ਕਤਲ। ਜਗਰਾਓਂ ਤੋਂ ਵੱਡੀ ਖਬਰ ਹੈ। ਥਾਣਾ ਸਿੰਧਵਾਂ ਵੇਟ ਅਧੀਨ ਪੈਂਦੇ ਪਿੰਡ ਗਿੱਦੜਵਿੰਡੀ ਦੇ ਪਿੰਡ ਸੋਢੀਵਾਲ ਵਿੱਚ ਦੇਰ ਰਾਤ ਨੂੰ ਹੋਏ ਝਗੜੇ ਦੌਰਾਨ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਚੌਂਕੀ ਗਿੱਦੜਵਿੰਡੀ ਦੇ ਇੰਚਾਰਜ ਰਜਿੰਦਰਪਾਲ ਸਿੰਘ ਨੇ ਦੱਸਿਆ ਕਿ ਬਲਜੀਤ ਸਿੰਘ 52 ਸਾਲ ਅਤੇ ਉਸਦਾ ਭਰਾ ਕੁਲਦੀਪ ਸਿੰਘ ਆਪਣੀ ਮਾਂ ਅਤੇ ਪਰਿਵਾਰ ਸਮੇਤ ਇੱਕੋ ਘਰ ਵਿੱਚ ਰਹਿੰਦੇ ਸਨ। ਬਲਜੀਤ ਸਿੰਘ ਦਿਵਿਆਂਗ ਸੀ ਅਤੇ ਡੰਡੇ ਨਾਲ ਤੁਰਦਾ ਸੀ। ਉਸਦਾ ਵਿਆਹ ਨਹੀਂ ਹੋਇਆ ਸੀ। ਜਿਸਦੇ ਪਿੰਡ ਦੇ ਹੀ ਇੱਕ ਔਰਤ ਨਾਲ ਸੰਬੰਧ ਸਨ, ਉਹ ਉਸ ਔਰਤ ਨੂੰ ਘਰ ਲਿਆਉਂਦਾ ਸੀ, ਜਿਸਦਾ ਕੁਲਦੀਪ ਸਿੰਘ ਅਤੇ ਉਸਦੀ ਪਤਨੀ ਅਤੇ ਬੱਚੇ ਨੇ ਵਿਰੋਧ ਕੀਤਾ। ਸ਼ੁੱਕਰਵਾਰ ਰਾਤ ਨੂੰ ਜਦੋਂ ਬਲਜੀਤ ਸਿੰਘ ਆਪਣੀ ਮਹਿਲਾ ਦੋਸਤ ਨੂੰ ਘਰ ਲੈ ਕੇ ਆਇਆ ਤਾਂ ਦੋਵਾਂ ਭਰਾਵਾਂ ਵਿੱਚ ਲੜਾਈ ਹੋ ਗਈ। ਝਗੜੇ ਦੌਰਾਨ ਬਲਜੀਤ ਸਿੰਘ ਨੇ ਉਸਦੇ ਵੱਡੇ ਭਰਾ ਕੁਲਦੀਪ ਸਿੰਘ 'ਤੇ ਚੱਲਦੇ ਡੰਡੇ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਸਦੀ ਮੌਕੇ 'ਤੇ ਮੌਤ ਹੋਣ ਦੀ ਖਬਰ ਮਿਲੀ ਹੈ। ਅਜਨਾਲਾ ਤੋਂ ਖਬਰ ਹੈ। ਅਜਨਾਲਾ 'ਚ ਦਿਨ ਦਿਹਾੜੇ ਚੋਰ ਵੱਲੋਂ ਪਟਵਾਰੀ ਦੇ ਘਰੋਂ ਡਾਇਮੰਡ ਅਤੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ। ਅਜਨਾਲਾ ਸ਼ਹਿਰ 'ਚ ਦਿਨ ਦਿਹਾੜੇ ਇੱਕ ਚੋਰ ਵੱਲੋਂ ਪਟਵਾਰੀ ਰਜੇਸ਼ ਕੁਮਾਰ ਦੇ ਘਰ ਦੀ ਕੰਧ ਟੱਪ ਕੇ ਅਲਮਾਰੀਆਂ ਤੋੜ ਕੇ ਡਾਇਮੰਡ ਅਤੇ ਸੋਨੇ ਦੇ ਗਹਿਣੇ ਅਤੇ 50,000 ਰੁਪਏ ਨਕਦੀ ਚੋਰੀ ਕਰ ਲਈ। ਅਜਨਾਲਾ ਪੁਲਿਸ ਵੱਲੋਂ ਇਸ ਸੰਬੰਧੀ ਅਣਪਛਾਤੇ ਵਿਅਕਤੀਆਂ ਖਿਲਾਫ਼ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਾਦਲ ਦੀ ਅੰਤਿਮ ਅਰਦਾਸ ਯਾਤਰਾ ਦੌਰਾਨ ਬਟੂਏ ਚੋਰੀ ਕਰਨ ਵਾਲੇ 7 ਨਾਮਜ਼ਦ। ਥਾਣਾ ਸਦਰ ਪਟਿਆਲਾ ਪੁਲਿਸ ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਅੰਤਿਮ ਯਾਤਰਾ ਵੇਲੇ ਹੋਏ ਇਕੱਠ ਦੌਰਾਨ ਬਹਾਦਰਗੜ੍ਹ ਵਿੱਚ ਲੋਕਾਂ ਦੇ ਪਰਸ ਅਤੇ ਮੋਬਾਈਲ ਫੋਨ ਚੋਰੀ ਕਰਨ ਦੇ ਦੋਸ਼ ਹੇਠ 7 ਵਿਅਕਤੀਆਂ ਨੂੰ ਨਾਮਜ਼ਦ ਕੀਤਾ। ਪ੍ਰਾਪਤ ਜਾਣਕਾਰੀ ਅਨੁਸਾਰ ਮਰਹੂਮ ਇਸ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਬਟੂਆ ਚੋਰੀ ਹੋ ਗਿਆ ਸੀ। ਇਕੱਠ ਦਾ ਫਾਇਦਾ ਉਠਾਉਂਦੇ ਹੋਏ ਕੁਝ ਵਿਅਕਤੀਆਂ ਨੇ ਲੋਕਾਂ ਦੀਆਂ ਜੇਬਾਂ 'ਚੋਂ ਮੋਬਾਈਲ ਫੋਨ ਅਤੇ ਪਰਸ ਆਦਿ ਚੋਰੀ ਕਰ ਲਏ ਸਨ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਉਮੀਦ ਹੈ ਕਿ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇਗਾ। ਮਿਲਦੇ ਹਾਂ ਖਬਰਾਂ ਦੇ ਅਗਲੇ ਤਾਜ਼ਾ ਬੁਲੇਟਿਨ ਦੇ ਨਾਲ। ਤਦ ਤੱਕ ਦੇ ਲਈ ਮਿਹਰਬਾਨੀ, ਧੰਨਵਾਦ ਜੀ।